ਸਿਹਤ 'ਤੇ ਇਹ ਹੈਗਾ ਵੀ ਆਪਾਂ ਨੂੰ ਆਪਣੇ ਬਲੱਡ ਪ੍ਰੈਸ਼ਰ ਹੌਲੀ ਹੌਲੀ ਟਾਈਮ ਦੇ ਨਾਲ, ਕਿਉਂਕਿ ਸਾਡੇ ਘਰਾੜੇ ਸਾਡੀ ਸਲੀਪ ਨਾਲ ਇੰਟਰਫੀਅਰ ਕਰਦੇ ਆ। ਜਦੋਂ ਸਲੀਪ ਨਾਲ ਇੰਟਰਫੀਅਰ ਕਰਨ ਲੱਗ ਪਏ, ਸਾਡੀ ਨੀਂਦ ਨਾਲ ਇੰਟਰਫੀਅਰ ਕਰਨ ਲੱਗ ਪਏ, ਸਾਡੀ ਨੀਂਦ ਨਹੀਂ ਪੂਰੀ ਹੋਣੀ, ਸਾਨੂੰ ਬ੍ਰੇਨ ਨੂੰ ਰੈਸਟ ਨਹੀਂ ਮਿਲਣਾ। ਸ਼ੁਰੂ ਤਾਂ ਚੱਲੀ ਜਾਣਾ ਹੈ 2 4 6 ਮਹੀਨੇ, ਸਾਲ 2 ਸਾਲ। ਉਹ ਤੋਂ ਬਾਅਦ ਜਿਹੜਾ ਆਪਣੇ ਹੌਲੀ ਹੌਲੀ ਬੋਡੀ ਨੇ ਜਿਹੜਾ ਹੈਗਾ ਅਡੈਪਟ ਕਰਨਾ ਬੰਦ ਕਰ ਦੇਣਾ ਉਹਨੂੰ, ਅਤੇ ਸਾਡਾ ਬਲੱਡ ਪ੍ਰੈਸ਼ਰ ਜਿਹੜਾ ਰੇਜ਼ ਹੋਣ ਲੱਗ ਪੈਣਾ ਹੌਲੀ ਹੌਲੀ, ਕਿਉਂਕਿ ਸਾਡੀ ਬੋਡੀ ਨੂੰ ਆਰਾਮ ਨਹੀਂ ਮਿਲ ਰਿਹਾ ਹੈਗਾ। ਸੋ ਬਲੱਡ ਪ੍ਰੈਸ਼ਰ ਹੋ ਗਿਆ, ਹਾਰਟ ਦੀਆਂ ਪ੍ਰੋਬਲਮਾਂ ਵੀ ਆਉਂਦੀਆਂ ਇਹਦੇ ਨਾਲ, ਕਿਉਂਕਿ ਜਦੋਂ ਅਸੀਂ ਸਾਹ ਪ੍ਰੋਪਰ ਨਹੀਂ ਲੈ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਆਕਸੀਜਨ ਜਾਵੇ ਅੰਦਰ ਬੋਡੀ ਦੇ, ਪਰ ਉਹ ਪ੍ਰੋਪਰਲੀ ਨਹੀਂ ਜਾ ਰਹੀ ਹੈਗੀ ਆ, ਜਿੰਨੀ ਚਾਹੀਦੀ ਬੋਡੀ ਨੂੰ ਉਨੀ ਨਹੀਂ ਜਾ ਰਹੀ ਹੈ, ਤਾਂ ਉਹ ਹੌਲੀ ਹੌਲੀ ਹਾਰਟ ਦੀਆਂ ਪ੍ਰੋਬਲਮਸ ਵੀ ਕਰਦਾ ਹੈ। ਸੋ ਸਾਡੇ ਬਲੱਡ ਦੇ ਵਿੱਚ ਆਕਸੀਜਨ ਦੀ ਮਾਤਰਾ ਜਿਹੜੀ ਹੁੰਦੀ ਹੈ, ਜਿੰਨੀ ਹੋਣੀ ਚਾਹੀਦੀ ਆ, ਉਹਦੇ ਨਾਲੋਂ ਘੱਟ ਹੁੰਦੀ ਹੈ। ਜਿਹੜਾ ਬੰਦਾ ਘਰਾੜੇ ਬਹੁਤ ਜ਼ਿਆਦਾ ਮਾਰਦਾ ਹੈ, ਉਹਦੇ ਹੌਲੀ ਹੌਲੀ ਇਹ ਮਾਤਰਾ ਜਿਹੜੀ ਘੱਟ ਹੁੰਦੀ ਆ, ਘੱਟ ਹੁੰਦੀ ਜਾਂਦੀ ਹੈ ਆਮ ਬੰਦੇ ਨਾਲੋਂ, ਜਿਹੜੀ ਨੋਰਮਲ ਬੰਦੇ ਨਾਲੋਂ ਹੋਣੀ ਚਾਹੀਦੀ ਹੈ।